تاریخ کربلا، زوار، شفقت عباس گوندل، قادر آباد، وہ خطاب فرمائیں گے، ان سے قلب ایک اعلان سماعت فرمائیں، ایک عشرہ ثانی ہو رہی ہے، 13 محرم، عابد کے سلاسل کی صدا، بامقام چھوٹی بہک، امام بارگاہ قصر عباس حافظ آباد میں، جس میں سید امجد علی شرازی، ذاکر جمشید عباس جویا، علامہ سید نعیم عباس بخاری، ذاکر سید علی مزمل نقوی، علامہ اختر عباس غدیری، سید نسیم عباس شاہ شرازی، ذاکر ملک منیر حسین کھوکھر، ذاکر علی اسدان چٹھا، ذاکر حسنین عباس سائی، علامہ نیاز حسین کمی صاحب، فخر عباس ہاشمی، کیسر عباس علوی، 13 محرم عشرہ ثانی ہو رہی ہے، اور 20 محرم کو تبوت امام سجاد علیہ الصلوۃ والسلام برآمد ہوگا، اور ملک بھر کی ماتمی سنگتیں امام زمانہ سرکار کو پرسا پڑیں گی۔ اب آپ کے سامنے ملک پاکستان کی نامور شخصیت، ذاکر اہل بیت، نجم الذاکرین، ذاکر شفقت عباس گوندل، آپ قادر آباد، وہ خطاب فرمائیں گے، کشنودی امام زمانہ بلند تر صلوات۔ بسم اللہ الرحمن الرحیم۔ اللہم قل لولیک الحجت ابن الحسن علیہ السلام صلواتک علیہ وعلیٰ آبائہ فی حاضر ساتن وفی کل ساعہ من سات لیل والنہار ولیم وحافظم وقائدم وناصرم ودلیلم وعنا حتیٰ تسکنہو ارزقا طوان وتمتعہو فیہا طویلا۔ یا رب محمد و آل محمد وعجل فرج آل محمد، یا مولتی یا سید الطاغسینی، یا مولتی یا سید الطاغسینی، یا مولتی یا سید الطاغسینی۔ سارے صاحبان باواز بلند صلوات پڑھ دیو، تھوڑا نیڑے نیڑے ہو کے بیٹھ، تھوڑا جنا مائک دا آواز تھوڑا بریک کرنا، مجلس پاک دی مقبولیت واسطے بھی بارے دیگر صلوات۔ اللہم اپنے اپنے ٹرائیں دے واسطے، اللہ دی بارگاہ دے وچوں بہتری نظر دی خاطر، بیماراں دی شفایابی واسطے، اپنے اپنے گھراں تے رحمتاں دے نزول واسطے، جتنیاں دعائیں دل وچ لے کے آ بیٹھے ہو ساریاں دی مستجابی واسطے صلوات اکو پڑھ دیو، با جماعت اچھی آواز نال پڑھ دیو۔ نعرہ تکبیر، کوشش کرو سارے بولو نعرہ تکبیر، دو چھڈ ایتھے آ، نعرہ رسالت، سارے بولو نعرہ رسالت، سلیمان یک زبان، نعرہ حیدری، دوے ہاتھ بلند کر کے فلک شگاف، نعرہ حیدری، زندہ و سلامت رو، حسینیت حسینیت، یزیدیت یزیدیت، آل محمد دشمن تے لعنت، پاک سیدہ دی ذات تے اکھی بند کر کے باواز بلند صلوات۔ اللہم ڈھیر بیٹھو ایک کچی صلوات پڑھو، ہجے نہیں بسم اللہ الرحمن الرحیم
یکاو نعبدو و یاو اهدنا الصراط المستقيم صراط الذين أنعمت عليهم غير المغضوب عليهم ولا الضالين اللهم قل لوليك الحجة ابن صلواتك علي وعلى أبائه في هذه الساعة وفي كل ساعة من ساعة الليل والنهار وليا وحافظا وناصرا ودليلا وعينا حتى تسكنه أرزقا طوعا وتمتعه فيها طويلا يا رب محمد وآل محمد هو جيف رجال محمد اللهم صل على محمد و آل محمد صلوات جی آواز تازی ہو جی دعا ہے کریم اللہ رحمان رحیم اللہ اے میرے بزرگان دی پرخلوص صفیہ زاوی چھائی خرچ خراجات جتنے بھی صاحبان اس کار خیر دے وچ حصہ لے رہے ہیں تو اڈے سارے سادات غیر سادات مومنین و مومنات میرے شیعہ سنی بھائیاں دا اس پاک مقام تے ٹر آیا میں حقیر دی نوکری مالک اپنی پاک بارگاہ دے وچ قبول تے منظور فرما آمین سارے آکھو میرے اللہ بزرگاں دی توفیقات وچ اضافہ فرما وسعت رزق عطا فرما میرے اللہ بیماراں صحت عطا فرما میرے اللہ جنہاں کول پتر کوئی نہیں مجلس حسین دا واسطے میرے اللہ حیاتی اللہ بچڑے عطا فرما میرے اللہ نور دین نو بھی میرے مولا حیاتی اللہ بچڑا عطا فرما میرے مولا سارے آمین آکھنا یا اللہ جنہ مومنہ کو رزق تھوڑا ہے کھلے رزق عطا فرما یا اللہ جنہ مومنہ کو اپنے گھر کوئی نہیں سونے گھر عطا فرما سارے آمین آکھنا یا اللہ اس سے سال بہن بھرا دا زوار بڑا واجب ہے سارے دا آمین آکھنا یا اللہ ساڈی پہلی اور آخری دعا ہے خلیفۃ الرحمان کامل کفر و طغیان صاحب العصر و زمان سلام دا ظہور جلد فرما بارویں امام دی آمد و سلامتی تے کھلے چہرے نال صلوات پڑھ دیو اجازت ہے جی گفتگو دا آغاز کریے تہاڈی عظمت نو سلام ہے تہاڈے عقیدے نوں میرا سلام ہے ہر بندہ ایویں سمجھے میں کلا سنن والا اے شفقت عباس کلا پڑھن والا تن محسوس ہوے سڈ نال ملائکہ تشریف فرمان تے مجلس آل محمد ذکر اداد دے رہے ہیں پھر آل محمد ذکر چ بولنا ثواب ہے مسلمان کیا ہے مسلمان
کسے بھی مسلمان نو تھوڑا جا شک پہ گیا نعوذ باللہ میرا نبی سچا نبی نہیں، پھر میرے عقیدت مطابق اس دا عقیدہ توحید ہے ہی کوئی نہ۔ کسے بھی مسلمان کو تسی پوچھو تین کیویں یقین ہے تیرا اللہ ہے، کسے بھی مسلمان کو پوچھو نا تین کیویں یقین ہے تیرا اللہ ہے، اس کو لکھو دلیل ہے اکسی جی میرے نبی پاک فرمایا ہے، یعنی کتنا بڑا صادق ہے میرا نبی، صداقت دی انتہا ہے میرے نبی دی۔ اگر میرا نبی فرماوے اللہ ہے، پھر اگر آتے کوئی نہیں پھر مننا ہی نا، یعنی کتنا بڑا صادق ہے نبی۔ آج پھر مسلمان اپنے نبی دی منکر ہو کے جی پورے ملک وچ وال چاکنگ کر رہے ہیں، پمفلٹ چھپوائے جا رہے ہیں، کیڑی گل جی، میرے لیے صرف اللہ کافی ہے، میرے لیے صرف اللہ کافی ہے۔ میں آدھا خبردار، یہ تیرا کمال نہیں، یہ میری سین آمنہ دلال دا کمال ہے، جس اللہ تین وکھایا نہیں تیرے تو منوا لے ہے۔ بڑی مہربانی بھائی، اتنا تھوڑا جا بول دانا، یعنی اللہ سا دیکھیا، بولو سارے کندے اکھ لک منے، نبی انت سلطان دے اکھ لک، جنت دوزخ پولیس رات کسے ویکھی، فرشتے کسے ویکھے، ایک مولوی صاحب آنو پڑھتے پے آنو نہ کہ تواڈے چوں کدی کسے فرشتہ ویکھے، بندہ ایک پاٹا جہا تیز جہا اس کہ میرے ابے راں ویکھے، اس کہ مولوی جی ابے راں بلا لیاؤ، اس کہ گیا مولوی صاحب ایک مسئلہ ہے، جدن دا ابے راں فرشتہ ویکھے ادن دا صحابہ نہیں ویکھیا۔ صدقے جاواں، بڑی مہربانی، بسم اللہ شاہ جی تشریف لے آئے، یعنی ایک بار سارے بولنا، جنت دوزخ پولیس رات فرشتے اساں ویکھے نہیں، اللہ اساں ویکھیا نہیں، ایک بار سارے بول کے جواب دیو، کندے اکھ لک منے، نبی پاک دے اکھ لک، یہی تھی معاف اسلام ہے، یہی اسلام دا نظریہ ہے، وما اتاکم الرسول فخذوہ وما نہاکم عنہ فانتہوا۔ سادہ لفظاں دے وچ مسلمان دی تعریف یہ ہے، جو رسول اللہ دین چپ کر کے لین والے دا نام مسلمان ہے، جس تو روکن بلا سوچے رک جان والے دا نام مسلمان ہے۔ بہت مہربانی، بڑی مہربانی، اور میں سمجھدا ساڈا فقہ جعفریہ دا بالکل یو کیتا ہے، شیعہ کی اس نو ویندا ہے جڑا دین وچ اپنی مرضی نہ کرے، بڑی مقبول مجلس ہے بزرگو، شیعہ کی اس نو ویندا ہے جڑا دین وچ اپنے ماں پیو دی مرضی شامل نہ کرے، جس بندے دا عقیدہ ملے وہ بندہ بولے، دوجے بندے نے بالکل چھٹی ہے۔ شیعہ آکھی اس نو ویندا ہے جڑا دین وچ اپنے مولوی دی مرضی شامل نہ کرے، یعنی اس دے ہر فعل وچ پابندی ہوے زبان مصطفیٰ دی، جو رسول اللہ آکھن منے، جس تو رسول اللہ منع کرن بلا سوچے منع ہو جاوے، اس نو شیعہ آدن۔ اے بندے بازی دفعہ ساڈے نال اختلاف کر دین، اے جی شیعہ بڑے پاگل نو، یہ جھلے انہاں دا جی کلمہ بڑا لمبا ہے، کر دین جی لا الہ الا اللہ محمد رسول اللہ علی ولی اللہ سچے دے ممبر تے باوجو کلوتا، اس نال میرے کو وڈی حد ہے ہی کوئی نہ۔ شیعہ سنیاں ساڈا صرف شیعہ دا اتنا جرم ہے، اساں جس محمد دے اکھ لگ کے لا الہ الا اللہ پڑھیا ہے، اس محمد دے اکھ لگ کے اساں علی ولی اللہ پڑھیا ہے۔ بہت مہربانی، بڑی مہربانی، بہت شکریہ، یعنی رسول اللہ صلی اللہ علیہ وآلہ وسلم دے اکھ لگ کے یہ سالی ان ولی اللہ، مولا حسن حسین نو بھی اسا اپنی مرضی نال دا نہیں منے، نبیاں دا سلطان فرمایا الحسن منی و انا من الحسن، الحسین منی و انا من الحسین دے تحت سمنے۔ لو تسی سارے سن دے رہن دے ہو کہ امام حسین علیہ السلام نماز دی حالت وچ نانے دی پشت سوار ہوئے، لے ہن جڑا بندہ بولن دی زحمت نہیں کر، تمہید ختم تے میں فضائل تے پہاڑ کٹے تے چھوڑن لگا، سارے سن دے رہن دے ہو، امام حسین علیہ السلام نانے دی پشت نماز دی حالت ای سوار ہوئے، سن دے رہن دے ہو۔ آج تو شفقت عباس نویں گل سناوے، ایک سنی رائٹر ہے جلال الدین سیوطی، میرے اہل سنت بھائیاں دا امام ہے، اپنی کتاب تاریخ الخلفاء دے وچ وی لکھدا ہے، نبیاں دے سلطان ایک دفعہ رکوع چ گئے، ای تو امام حسن علیہ السلام تشریف لے آئے، ہاں ٹھہرے تے ایتھے بولنا سوابی، اے این جا کے نا
ਇਹ ਨਾਨੇ ਦੇ ਗੱਲ ਹੈ ਚੱਬਾ ਹੀ ਪਾਈਆਂ ਜਲਾਲੂਦੀਨ ਸਯੂਤੀ ਸੁੰਨੀ ਰਾਈਟਰ ਪਹਿ ਲਿਖਦਾ ਹੈ ਨਬੀਆਂ ਤੋਂ ਸੁਲਤਾਨ ਇੱਕ ਵਾਰੀ ਤਸਵੀ ਪੜ੍ਹਦੇ ਨੇ ਸੁਭਾਨ ਰੱਬੀ ਅਲ ਅਜ਼ੀਮ ਬਾਬੇ ਹਮਦ ਹੀ ਇੱਕ ਵਾਰੀ ਮੁਹਤਰ ਦਾ ਰੁਖਸਾਰਾ ਚਾਹੁੰਦੇ ਨੇ ਤੇਰੇ ਹੱਥ ਨੂੰ ਸਲਾਮ ਹੈ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਇੱਕ ਵਾਰੀ ਪੜ੍ਹਦੇ ਨੇ ਸੁਭਾਨ ਰੱਬੀ ਅਲ ਅਜ਼ੀਮ ਬਾਬੇ ਹਮਦ ਹੀ ਦੂਜਾ ਰੁਖਸਾਰਾ ਚੁੰਮਦੇ ਨੇ ਸੁੰਨੀ ਰਾਈਟਰ ਪਹਿ ਲਿਖਦਾ ਹੈ ਨਬੀਆਂ ਦੇ ਸੁਲਤਾਨ ਨੇ 71 ਜਾਂ 72 ਦਫ਼ਾ ਤਸਵੀ ਪੜ੍ਹੀ ਹੈ ਸੁਭਾਨ ਰੱਬੀ ਅਲ ਅਜ਼ੀਮ ਬਾਬੇ ਹਮਦ ਹੀ ਅੱਗੇ ਹਾਸ਼ੀਏ ਦੇ ਵਿੱਚ ਨਾ ਸੁੰਨੀ ਰਾਈਟਰ ਨੇ ਨਤੀਜਾ ਲਿਖ ਕੇ ਕਲਮ ਤਰੋੜ ਦਿੱਤਾ ਹੈ ਉਹ ਸਾਕੇ ਸਾਬਤ ਹੋ ਗਿਆ ਹੈ ਨਬੀ ਦੇ ਰਕੂ ਦਾ ਨਾਮ ਹਸਨ ਹੈ ਨਬੀ ਦੇ ਸਜਦੇ ਦਾ ਨਾਮ ਹੁਸੈਨ ਹੈ ਬੜੀ ਮਿਹਰਬਾਨੀ ਯਾਨੀ ਮੌਲਾ ਹਸਨ ਹੁਸੈਨ ਨੂੰ ਵੀ ਅਸਾਂ ਸ਼ੀਆਂ ਸੁਨੀਆਂ ਆਪਣੀ ਮਰਜ਼ੀ ਨਾਲ ਨਹੀਂ ਮੰਨਿਆ ਔਰ ਪਾਕ ਸੈਨ ਨੂੰ ਵੀ ਅਸਾਂ ਆਪਣੀ ਮਰਜ਼ੀ ਨਾਲ ਨਹੀਂ ਮੰਨਿਆ ਨਵੀਆਂ ਤੋਂ ਸੁਲਤਾਨ ਫਰਮਾ ਅਲ ਫਾਤਿਮਾ ਤੋਂ ਬਿਜ਼ਾ ਤੋਂ ਮਿੰਨੀ ਮੇਰੀ ਧੀ ਮੇਰਾ ਹਿੱਸਾ ਹੈ ਤਬੀਅਤ ਘਬਰਾਤ ਨਹੀਂ ਗਈ ਜਨਾਬ ਦੀ ਮੇਰੀ ਧੀ ਮੇਰਾ ਬੋਲੋ ਸਾਰੇ ਆਓ ਜੋ ਰਸੂਲ ਅੱਲਾ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਦਿੰਦੇ ਜਾਣ ਚੁੱਪ ਕਰਕੇ ਲੈਂਦੇ ਜਾਵੀਏ ਜਿਸ ਤੋਂ ਰੋਕਣ ਬਿਲਾ ਸੋਚੇ ਰੁਕਦੇ ਜਾਵੀਏ ਨਿਜਰਾਨ ਦੇ ਈਸਾਈ ਉਹਨਾਂ ਨੂੰ ਪਤਾ ਲੱਗਾ ਮਦੀਨੇ ਦੇ ਅੰਦਰ ਮੁਹੰਮਦ ਨਾਮੀ ਇੱਕ ਸ਼ਖਸ ਹੈ ਉਸ ਜੀ ਨਬੂਅਤ ਦਾ ਦਾਅਵਾ ਕੀਤਾ ਉਹ ਬੁੱਤਾਂ ਦੀ ਪੂਜਾ ਤੋਂ ਮਨਾ ਕਰ ਰਿਹਾ ਦਾਅਵਾ ਦੇ ਰਿਹਾ ਇੱਕ ਅੱਲਾ ਦੀ ਇਬਾਦਤ ਕਰੋ ਉਹ ਈਸਾਈਆਂ ਦੇ ਵਿੱਚ ਆਲਮ ਲੋਕ ਅੱਜ ਦੀ ਬਾਤ ਕਰ ਰਹੇ ਹਾਂ ਤਰਈ ਰਜ਼ੇ ਲਹਿਜਾ ਦੀ ਉਹਨਾਂ ਆਖਿਆ ਜੀ ਚਲੋ ਉਸ ਤੋਂ ਕੋਈ ਸਵਾਲ ਕਰੀਏ ਤਕਰੀਬਨ ਨਿਜਰਾਨ ਤੋਂ 1650 ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਜੀ ਇਹ ਮਦੀਨਾ ਮੁਨੱਵਰਾ ਪਹੁੰਚੇ 21-22-23 ਜ਼ਿਲਹਿਜਾ ਤ੍ਰੈ ਦਿਹਾੜੇ ਨਬੀਆਂ ਦੇ ਸੁਲਤਾਨ ਨਾਲ ਇਹਨਾਂ ਦਾ ਮੁਨਾਜ਼ਰਾ ਹੋਇਆ ਤਵੱਜੋ ਹੈ ਜੀ ਘਬਰਾ ਤਾਂ ਨਾ ਹੋ ਗਿਆ ਇੱਕ ਉੱਚੀ ਸਲਵਾਤ ਪੜੋ ਤਵੱਜੋ ਮਿਲ ਜਾਏ ਲਓ ਜੀ ਦੋ ਪੋਪ ਨੇ ਵੱਡੇ ਜਿਹੜੇ ਫਰੰਟ ਤੇ ਮੁਨਾਜ਼ਰਾ ਪਕੜਦੇ ਹਨ ਵੱਡੇ ਪੋਪ ਦਾ ਨਾਮ ਸਾਹਿਬ ਤਫਸੀਰ ਲਿਖਿਆ ਰੋਮਨ ਅੰਪਾਇਰ ਅਬਦਲ ਮਸੀਹ ਉਹਦੀ ਸਾਹਿਬ ਤਫਸੀਰ ਨੇ ਜ਼ਿੰਦਗੀ ਦਰਾਜ਼ ਲਿਖੀ ਹੈ ਆਬਰੂ ਲਟਕ ਕੇ ਇੱਥੇ ਉਹਦੇ ਆ ਗਏ ਹਨ ਅਤੇ ਚਾਹ ਕੇ ਪਿਆਦਾ ਮੁਹੰਮਦ ਇਬਨ ਅਬਦੁੱਲਾ ਇਹ ਤੁਸੀਂ ਆ ਦਿਓ ਅੱਲਾ ਦੀ ਇਬਾਦਤ ਕਰੋ ਸਰਕਾਰ ਫਰਮਾਇਆ ਤੁਸੀਂ ਜੀ ਆ ਦਿਓ ਇਹ ਈਸਾ ਅੱਲਾ ਦਾ ਬੇਟਾ ਹੈ ਕੋਈ ਦਲੀਲ ਦੇ ਦਿਓ ਸਰਕਾਰ ਫਰਮਾਇਆ ਮੁਹੰਮਦ ਇਬਨ ਅਬਦੁੱਲਾ ਮੈਂ ਇਹ ਪਿਆਦਾ ਤੁਸੀਂ ਜੇ ਪਿਆ ਦਿਓ ਈਸਾ ਅੱਲਾ ਦਾ ਬੇਟਾ ਹੈ ਕੋਈ ਦਲੀਲ ਦਿਓ ਰੋਮਨ ਅੰਪਾਇਰ ਵੇਖ ਕੇ ਆਦਾ ਮੁਹੰਮਦ ਇਬਨ ਅਬਦੁੱਲਾ ਮੈਨੇ ਦੱਸੋ ਈਸਾ ਦੀ ਮਾਂ ਹੈ ਸਰਕਾਰ ਫਰਮਾਇਆ ਬਿਲਕੁਲ ਹੈ ਉਹਨਾਂ ਆਖਿਆ ਜੀ ਈਸਾ ਦਾ ਬਾਪ ਸਰਕਾਰ ਫਰਮਾਇਆ ਈਸਾ ਦਾ ਬਾਪ ਕੋਈ ਨਹੀਂ ਉਹਨਾਂ ਆਖਿਆ ਆਹ ਹੀ ਤਾਂ ਸਾਡੇ ਕੋਲ ਦਲੀਲ ਹੈ ਜਨਾਬ ਈਸਾ ਦਾ ਬਾਪ ਤਾਂ ਹੈ ਕੋਈ ਨਾ ਫਿਰ ਈਸਾ ਅਲੈਹਿ ਸਲਾਮ ਅੱਲਾ ਦੇ ਬੇਟੇ ਹੀ ਹੋਏ ਸਰਕਾਰ ਮੁਸਕੁਰਾ ਕੇ ਵੇਖ ਕੇ ਪਿਆ ਦੇ ਈਸਾਈਆਂ ਕੀ ਖਿਆਲ ਹੈ ਜਿਹਦਾ ਜਿਹਦਾ ਪਿਓ ਕੋਈ ਨਾ ਹੋਵੇ ਉਹਦਾ ਪਿਓ ਅੱਲਾ ਹੁੰਦਾ ਹੈ ਸਦਕੇ ਜਾਵਾਂ ਉਹਨਾਂ ਕਹੇ ਜੀ ਨਹੀਂ ਸਾਨੂੰ ਕਿਸੇ ਦਾ ਨਹੀਂ ਪਤਾ ਸਾਨੂੰ ਆਪਣੇ ਈਸਾ ਦਾ ਪਤਾ ਹੈ ਸਾਡਾ ਈਸਾ ਅੱਲਾ ਦਾ ਬੇਟਾ ਹੈ ਸਰਕਾਰ ਫਰਮਾਇਆ ਤੁਸੀਂ ਅਨਾਪ ਪਕੜ ਗਏ ਹੋ ਜ਼ਿੱਦ ਕਰ ਗਏ ਹੋ ਜਿਹੜੀ ਮੈਂ ਦਲੀਲ ਦੇ ਰਿਹਾ ਜ਼ਰਾ ਇਸ ਦਾ ਜਵਾਬ ਦੇ ਦਿਓ ਉਹਨਾਂ ਕਹੇ ਜੀ ਬਿਸਮਿਲ੍ਲਾ ਸਰਕਾਰ ਫਰਮਾਇਆ ਮੈਨੇ ਦੱਸੋ ਈਸਾ ਦੀ ਮਾਂ ਹੈ ਈਸਾ ਦੀ ਪਿਓ ਕੋਈ ਨਹੀਂ ਉਹਨਾਂ ਕਹੇ ਜੀ ਬਿਲਕੁਲ ਸਰਕਾਰ ਫਰਮਾਇਆ ਆਦਮ ਨਬੀ ਦੀ ਮਾਂ ਵੀ ਕੋਈ ਨਹੀਂ ਪਿਓ ਵੀ ਕੋਈ ਨਹੀਂ ਉਹਨੂੰ ਕਿਹੜੇ ਖਾਤੇ 'ਚ ਪਾਉਣਾ ਜੇ ਹੁਣ ਬੋਲਿਓ ਤੁਸੀਂ ਬਹੁਤ ਸ਼ੁਕਰੀਆ ਜਨਾਬ ਉਹਨਾਂ ਕਿਹਾ ਗੱਲ ਸੁਣੋ ਮੁਹੰਮਦ ਇਬਨ ਅਬਦੁੱਲਾ ਆਦਮ ਸਾਡਾ ਮੌਜੂ ਤਾਂ ਹੈ ਹੀ ਨਹੀਂ ਸਾਡਾ ਮੌਜੂ ਈਸਾ ਗੱਲ ਤੁਸੀਂ ਈਸਾ 'ਤੇ ਰੱਖਣੀ ਅੱਗੇ ਪਿੱਛੇ ਤੁਹਾਨੂੰ ਅਸਾਂ ਜਾਣ ਹੀ ਨਹੀਂ ਦੇਣਾ ਗੱਲ ਮੈਂ ਕਿਹੜੀ ਕਰਨੀ ਹੈ 21-22-23 ਜ਼ਿਲਹਿਜਾ ਦੀ ਡੀਗਰ ਤੱਕ ਮੇਰੇ ਸ਼ੀਆ ਸੁੰਨੀ ਭਾਈਆਂ ਈਸਾਈ ਦਲਾਇਲ ਦਿੰਦੇ ਰਹਿਣ ਨਬੀਆਂ ਦੇ ਸੁਲਤਾਨ ਜਵਾਬ ਦਿੰਦੇ ਰਹਿਣ ਨਬੀਆਂ ਦੇ ਸੁਲਤਾਨ ਦਲਾਇਲ ਦਾ ਜਵਾਬ ਦਿੰਦੇ ਰਹਿਣ 23 ਜ਼ਿਲਹਿਜਾ ਦੀ ਡੀਗਰ ਤੱਕ ਗੱਲ ਕਿਸੇ ਮਣੇ ਕੋਈ ਨਾ ਲੱਗੀ ਨਬੀਆਂ ਦੇ ਸੁਲਤਾਨ ਰਾਬਤਾ ਕੀਤਾ ਯਾ ਅੱਲਾ ਨਹੀਂ ਪੈ ਮੰਨਦੇ ਬੇਨਿਆਜ਼ ਦਾ ਆਵਾਜ਼ ਆਇਆ ਮੇਰਾ ਸੋਹਣਾ ਮਹਿਬੂਬ ਮੁਨਾਜ਼ਰਾ ਖਤਮ ਕਰ ਤੇ ਮੁਬਾਹਲਾ ਕਰ ਸਦਕੇ ਜਾਵਾਂ ਮੁਨਾਜ਼ਰਾ ਖਤਮ ਕਰ ਇਹ ਜਿਹੜਾ ਤੇਰਾ ਕਮੀ ਨਹੀਂ ਜਿਬਰਾਈਲ ਇਹ ਵਹੀ ਲੈ ਕੇ ਆ ਰਹੀ ਜਿਹੜੀ ਜਿਬਰਾਈਲ ਅਲੈਹਿ ਸਲਾਮ ਵਹੀ ਲੈ ਕੇ ਆਏ ਨਾ ਅੱਜ ਵੀ ਅੱਲਾ ਦਾ ਪਾਕ ਕੁਰਾਨ ਹੈ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਬਲੋ ਅੰਨਾ ਕੁਰਾਨ ਅਨਸੁਯਰਤ ਬਿਲ ਜਿਬਾਲੋ ਇਹ ਅੱਲਾ ਦਾ ਕੁਰਾਨ 13ਵੇਂ ਸਫਾਰੇ ਦੀ ਆਇਤ ਅੱਗੇ ਜਨਾਬ ਜਿਹੜੀ ਜਿਬਰਾਈਲ ਅਲੈਹਿ ਸਲਾਮ ਵਹੀ ਲੈ ਕੇ ਆਏ ਨੇ ਅੱਲਾ ਦਾ ਸੋਹਣਾ ਕਲਾਮ ਪਿਆਦਾ ਹੈ ਮੇਰਾ ਸੋਹਣਾ ਮਹਿਬੂਬ ਇਹਨਾਂ ਨਾਲ ਤੁਸੀਂ ਆਪਣੇ ਪੁੱਤਰ ਲੈ ਆਓ
ਮੈਂ ਵੀ ਆਪਣੇ ਪੁੱਤਰ ਲੈ ਆਉਂਦਾ, ਤੁਸੀਂ ਆਪਣੀਆਂ ਔਰਤਾਂ ਲੈ ਆਓ, ਮੈਂ ਵੀ ਆਪਣੀਆਂ ਨਿਸਾ ਲੈ ਆਉਂਦਾ। ਸਰਕਾਰ ਪੇ ਫਰਮੈਂਦੇ ਨੇ, ਅੱਲਾ ਪਿਆਦਾ, ਤੁਸੀਂ ਆਪਣੇ ਜੈ ਲੈ ਆਓ, ਮੈਂ ਵੀ ਆਪਣੇ ਜੈ ਲੈ ਕੇ ਆ ਜਾਵਾਂ। ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਜਾਵਾਂ। ਬੜੀ ਮਿਹਰਬਾਨੀ ਜਨਾਬ, ਬਹੁਤ ਸ਼ੁਕਰੀਆ। ਲਓ ਜੀ, ਨਮਾਜ਼ ਮਗਰ ਬਹਿਣ ਤੋਂ ਬਾਅਦ ਸਿਤਾਰਿਆਂ ਦੀ ਮਾਨਤ ਸਾਹਬਾ ਕਰਾਮ ਤਸ਼ਰੀਫ ਫਰਮਾ। ਸਾਹਬਾ ਕਰਾਮ ਫਰਮਾਇਆ, ਯਾ ਰਸੂਲਲਾ, ਕਿਆ ਬਣੀ ਹੈ? ਸਰਕਾਰ ਫਰਮਾਇਆ, ਕੁਝ ਨਹੀਂ ਬਣਿਆ। ਉਹਨਾਂ ਆਖਿਆ, ਜੀ ਹੁਣ ਸਰਕਾਰ ਫਰਮਾਇਆ, ਕੱਲ੍ਹ ਜਿਹੜਾ ਫੈਸਲਾ ਉਹ ਸੀ ਨਾ, ਉਸ 'ਤੇ ਸਾਰੇ ਫੈਸਲੇ ਹੋ ਜਾ ਸਨ। ਉਹਨਾਂ ਆਖਿਆ, ਜੀ ਕਿਵੇਂ? ਸਰਕਾਰ ਫਰਮਾਇਆ, ਕੱਲ੍ਹ ਮੁਨਾਜ਼ਰਾ ਨਹੀਂ, ਕੱਲ੍ਹ ਮੁਬਾਲਾ ਹੋਣਾ ਹੈ। ਸਾਹਬਾ ਕਰਾਮ ਨੇ ਪੁੱਛਿਆ, ਸਰਕਾਰ ਮੁਬਾਲਾ ਕੀ ਹੈ? ਸਰਕਾਰ ਫਰਮਾਇਆ, ਮੁਬਾਲਾ ਲਾਨਤ ਨੂੰ ਆ ਲਿਆ। ਉਹਨਾਂ ਆਖਿਆ, ਜੀ ਕਿਵੇਂ? ਸਰਕਾਰ ਫਰਮਾਇਆ, ਉਹਨਾਂ ਆਪਣੇ ਬੇਟੇ ਲੈ ਕੇ ਆਉਣੇ, ਮੈਂ ਆਪਣੇ ਬੇਟੇ ਲੈ ਕੇ ਜਾਣੇ, ਉਹਨਾਂ ਆਪਣੀਆਂ ਔਰਤਾਂ ਲੈ ਕੇ ਆਉਣੀਆਂ, ਮੈਂ ਆਪਣੀਆਂ ਨਿਸਾ ਲੈ ਕੇ ਜਾਣੀਆਂ, ਉਹਨਾਂ ਆਪਣੇ ਜੈ ਲੈ ਕੇ ਆਉਣੇ, ਮੈਂ ਆਪਣੇ ਜੈ ਲੈ ਕੇ ਜਾਣੇ ਨੇ। ਲਓ ਜਨਾਬ, ਐਲਾਨ ਸੁਣਨ ਤੋਂ ਬਾਅਦ, ਫਜਰ ਦੀ ਨਮਾਜ਼ ਤੋਂ ਬਾਅਦ ਪੂਰਾ ਮਦੀਨਾ ਤਿਆਰ। ਜਨਾਬੇ ਸਲਮਾਨ ਨੂੰ ਸਾਹ ਚੜ੍ਹਿਆ, ਯਾ ਰਸੂਲ ਅੱਲਾ, ਯਾ ਰਸੂਲ ਅੱਲਾ। ਉਹ ਸਰਕਾਰ ਫਰਮਾਇਆ, ਸਲਮਾਨ ਖੈਰ ਤਾਂ ਹੀ ਆਦਮ ਮੌਲਾ, ਤੁਸਾਂ ਰਾਤੀ ਐਲਾਨ ਕੀਤਾ ਹੀ, ਪੂਰਾ ਮਦੀਨਾ ਤਿਆਰ ਹੈ। ਕਈ ਪਿਆ ਦਿਨ ਸਰਕਾਰ ਦਾ ਪੁੱਤਰ ਤਾਂ ਹੈ ਕੋਈ ਨਾ, ਮੈਂ ਪੁੱਤਰ ਦੀ ਜਗ੍ਹਾ 'ਤੇ ਜਾਣਾ ਹੈ। ਕਈ ਪਿਆ ਦਿਨ ਸਰਕਾਰ ਦੀ ਮਾਂ ਕੋਈ ਨਹੀਂ, ਮੈਂ ਮਾਂ ਦੀ ਜਗ੍ਹਾ 'ਤੇ ਜਾਣਾ ਹੈ। ਸਰ ਚਣਾ ਨਜ਼ਰ ਅੱਲਾ ਨਿਆਜ਼ ਹੁਸੈਨ, ਇੱਕ ਬੰਦੇ ਹੀ ਬੋਲੇ ਤਾਂ ਮੈਂ ਰਾਜ਼ੀ ਹਾਂ। ਸਰਕਾਰ ਕਈ ਪਿਆ ਦੇ ਨੇ, ਅਸੀਂ ਵੀ ਫਿਰ ਰਸੂਲ ਅੱਲਾ ਜੇ ਹੀ ਹਾਂ। ਹਾਏ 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 ਹਾਏ, ਜਿਵੇਂ ਜੁਮਲੇ ਆਏ ਨਾ, ਨਬੀਆਂ ਦੇ ਸੁਲਤਾਨ ਦੇ ਚਿਹਰੇ 'ਤੇ ਜਲਾਲ ਆਇਆ। ਸਰਕਾਰ ਫਰਮਾਇਆ, ਸਲਮਾਨ ਹੱਥ ਬੰਨ ਕੇ ਕਹਿੰਦਾ, ਜੀ ਵਾਰਸ ਹੈ ਸਲਮਾਨ, ਜਾ ਸੈਂਟਰ ਚੌਕ 'ਚ ਮਦੀਨੇ 'ਚ ਖਲੋ ਕੇ ਐਲਾਨ ਕਰ, ਅੱਜ ਤੇਰਾ ਐਲਾਨ ਮਾਦਰੇ ਸ਼ਿਕਮ 'ਚ ਜਿਹੜੇ ਬੱਚੇ ਨਾ, ਉਹ ਵੀ ਨਾ ਸੁਣਨ, ਮੇਰੇ ਰਹਿਮਤੁਲ ਆਲਮੀਨ ਹੀ ਨਾ ਆਖੇ। ਲਓ ਜੀ, ਜਿਹੜਾ ਸਰਕਾਰ ਨੇ ਐਲਾਨ ਦੱਸਿਆ ਤਾਂ ਜਨਾਬੇ ਸਲਮਾਨ ਕੀਤਾ। ਇਹ ਜਿਤਨੇ ਜਵਾਨ ਹੋ, ਤੁਸੀਂ ਥੋੜ੍ਹਾ ਸੋਜੀ ਬਣੋ, ਫਿਰ ਮੈਂ ਐਲਾਨ ਸੁਣਾ ਦੇਣਾ। ਬਣਦੇ ਹੋ ਸੋਜੀ? ਲਓ ਜੀ, ਸਰ ਜਾਣਾ ਮਦੀਨੇ ਦੇ ਸੈਂਟਰ ਚੌਕ 'ਚ ਆ ਕੇ ਜਨਾਬੇ ਸਲਮਾਨ ਮੁਹੰਮਦੀ ਪੈ ਆਦੇਨ, ਉਹ ਮਦੀਨੇ ਵਾਲਿਓ, ਮੈਂ ਨਹੀਂ ਪਿਆ ਥਾ, ਨਬੀਆਂ ਦਾ ਸੁਲਤਾਨ ਪੈ ਫਰਮੈਂਦੇ, ਉਹ ਪੈ ਫਰਮੈਂਦੇ ਜਿਨ੍ਹਾਂ ਦਾ ਬੋਲਣ ਕੁਰਾਨ ਪਿਆ ਬਣਦਾ। ਸਰਕਾਰ ਫਰਮਾ ਰਹੇ, ਮੈਂ ਜਾ ਰਿਹਾ ਨਿਜਰਾਨ ਦੇ ਈਸਾਈਆਂ ਦੇ ਮੁਕਾਬਲੇ ਤੇ ਮੁਬਾਹਲਾ ਕਰਨ, ਉੱਥੇ ਹੋਣੀ ਹੈ ਲਾਨਤ। ਆਦਨ ਮਿਨ ਕਸਮ ਹੈ ਉਸ ਪਰਵਰਦਿਗਾਰ ਦੀ, ਜਿਸ ਦੇ ਕਬਜ਼ੇ ਕੁਦਰਤ ਵਿੱਚ ਮੈਂ ਮੁਹੰਮਦ ਦੀ ਜਾਨ ਹੈ। ਸਰਕਾਰ ਫਰਮਾ ਰਹੇ, ਜੈਂਦਾ ਜੈਂਦਾ ਜੈਂਦਾ, ਦਿਲ ਕਰਦਾ ਸਾਰੇ ਆਓ, ਮਗਰ ਯਾਦ ਰੱਖਣਾ ਉੱਥੋਂ ਜ਼ਿੰਦਾ ਬਚ ਕੇ ਉਹ ਸੋਹਣੇ ਜਿਸ ਮਾਂ ਦੀ ਝੋਲੀ ਤੋਂ ਲੈ ਕੇ ਹੁਣ ਤਾਈਂ ਝੂਠ ਨਾ ਬੋਲਿਆ ਹੋ। ਬੜੀ ਮਿਹਰਬਾਨੀ ਜਨਾਬ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਮੈਂ ਤਾਂ ਕਿਹਾ ਬੋਲਦੇ ਛੋਲਦੇ ਕੋਈ ਨਾ, ਸੋਹਣਾ ਬੋਲਦੇ। ਲਓ ਜੀ, ਐਲਾਨ ਸੁਣਨ ਤੋਂ ਬਾਅਦ ਖਤਮ ਮੇਰੇ ਹਿੱਸੇ ਦੀ ਪੜ੍ਹਾਈ। ਐਲਾਨ ਸੁਣਨ ਤੋਂ ਬਾਅਦ ਯਕਦਮ ਪੂਰਾ ਮਦੀਨਾ ਬਿਮਾਰ। ਅਲਾਮਾ ਤੈਰ ਅਲ ਕਾਦਰੀ ਸਾਹਿਬ ਤੋਂ ਲੈ ਕੇ ਹਾਫਜ਼ ਇਬਨ ਕਸੀਰ, ਜਿਹਨਾਂ ਦੀ ਉਰਦੂ ਤਫਸੀਰ ਸਾਊਦੀ ਅਰਬ ਵਿੱਚ ਪੜ੍ਹੀ ਜਾ ਰਹੀ, ਉਸ ਵਿੰਜੇ ਲਿਖਿਆ ਜਿਵੇਂ ਤੁਹਾਡਾ ਪੁੱਤਰ ਪਫੜਦਾ। ਕੋਈ ਪਿਆਦਾ ਮੇਰੇ ਕੱਪੜੇ ਨਹੀਂ ਠੀਕ, ਕੋਈ ਪਿਆਦਾ ਮੇਰੇ ਸਾਰੇ 'ਚ ਦਰਦ ਹੈ। ਭਾਈ ਗੁਲਾਮ ਬਸ ਰਤਨ ਨਿਕਲਾ ਕਰ ਲਾਹੌਰ ਦੇ, ਛੋਟੇ ਛੋਟੇ ਹੁੰਦੇ ਹੀ ਉਹਨਾਂ ਦੇ ਕੋਲ ਇੱਕ ਜੁਮਲਾ ਸੁਣਿਆ ਆਈ, ਮਲੰਗਾਂ ਵਾਸਤੇ ਜੁਮਲਾ ਪੜ੍ਹਨ ਲੱਗਾ। ਇੱਕ ਬੱਚੀ ਨਾ ਆਪਣੇ ਬਜ਼ੁਰਗਾਂ ਦੇ ਕੱਪੜੇ ਪੀਸਤਰੀ ਕਰਦੀ ਆਈ, ਉਸ ਆ ਗਿਆ ਬਾਬਾ ਐਲਾਨ ਸੁਣਿਆ ਹੀ, ਉਸ ਆ ਗਿਆ ਪੁੱਤਰਾ ਉੱਥੋਂ ਤੋਂ ਜ਼ਿੰਦਾ ਬਚ ਕੇ ਉਹ ਸੋਹਣਾ ਜਿਸ ਮਾਂ ਦੀ ਝੋਲੀ ਤੋਂ ਲੈ ਕੇ ਹੁਣ ਤਾਈਂ ਝੂਠ ਨਾ ਬੋਲਿਆ ਹੋਵੇ। ਮੁਸਕੁਰਾ ਕੇ ਪਿਓ ਵਾਲੇ ਪਾਸੇ ਵੇਖ ਕੇ ਆਦੀ, ਅੱਬਾ ਜੀ ਕੀ ਖਿਆਲ ਹੈ, ਕੱਪੜੇ ਫਿਰ ਮੈਂ ਰਾਹ ਨਹੀਂ ਨਾ ਦਿਆਂ। ਹਾਏ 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 ਹਾਏ, ਫਜ਼ੂਲ ਗੱਲ ਕਰਨ ਦਾ ਆਦੀ ਨਹੀਂ, ਸੱਚਿਆਂ ਦਾ ਮਿੰਬਰ ਹੈ, ਬਾਤ ਹੈ ਜਿਹੜੀ ਮੈਂ ਪਹੁੰਚਾ ਕੇ ਜਾ ਰਿਹਾ। ਮੇਰੇ ਸ਼ੀਆ ਸੁਨੀ ਭਾਈਓ, ਮੇਰਾ ਘਰ ਤੁਹਾਡੀਆਂ ਦੁਆਈ, ਮੇਰੀ ਜ਼ਾਕਰੀ ਸ਼ਾਮਲ, ਇੱਕ ਬੰਦੇ ਹੀ ਬੋਲ ਕੇ ਜਵਾਬ ਦੇਵੇ, ਮੈਂ ਰਾਜ਼ੀ ਹਾਂ। ਮੈਨੂੰ ਦਿਓ ਜਵਾਬ, ਪੂਰੇ ਮਦੀਨੇ ਦੇ ਵਿੱਚ ਨਬੀਆਂ ਦੇ ਸੁਲਤਾਨ ਦੇ, ਤਾਰੀਖ ਲਿਖਦੀ ਹੈ 9 ਜਾਂ 11 ਘਰ, ਨਬੀਆਂ ਦੇ ਸੁਲਤਾਨ ਦੇ 9 ਜਾਂ 11 ਘਰ, ਮੁਸਲਮਾਨਾਂ ਦੇ ਬੇਸ਼ੁਮਾਰ ਘਰ, ਮੇਰੇ ਮੌਲਾ ਅਲੀ ਅਲੈਹਿ ਸਲਾਮ ਦਾ ਇੱਕ ਘਰ। ਹੁਣ ਜਿਹੜਾ ਬੰਦਾ ਬੋਲ ਕੇ ਤਾਇਦ ਨਾ ਕਰ ਸੀ, ਮੈਨੂੰ ਦੁੱਖ ਲੱਗ ਸੀ। ਮੇਰੇ ਸ਼ੀਆ ਸੁਨੀ ਭਾਈਓ, ਪੂਰੇ ਮਦੀਨੇ ਵਿੱਚੋਂ ਮੁਸਲਮਾਨ
ਮੁਸਲਮਾਨਾਂ ਦੇ ਬੇਸ਼ੁਮਾਰ ਘਰਾਂ ਦੇ ਵਿੱਚੋਂ, ਨਬੀਆਂ ਦੇ ਸੁਲਤਾਨ ਦੇ 9 ਜਾਂ 11 ਘਰਾਂ ਦੇ ਵਿੱਚੋਂ ਇੱਕ ਬੰਦੇ ਇਸ ਕਾਬਲ ਨਹੀਂ ਜਿਹੜਾ ਆਇਤ ਮੁਬਾਹਲਾ ਦੀ ਤਫਸੀਰ ਬਣ ਕੇ ਵਹਿੰਦਾ। ਮੇਰੇ ਮੌਲਾ ਅਲੀ ਦਾ ਪੂਰਾ ਬੇੜੇ ਇਸ ਕਾਬਲ ਆਈ ਜਿਹੜਾ ਆਇਤ ਮੁਬਾਹਲਾ ਦੀ ਜ਼ੀਨਤ ਬਣ ਕੇ ਜਾ ਰਿਹਾ। ਬੜੀ ਮਿਹਰਬਾਨੀ, ਲਓ ਜੀ ਤੁਰਨ ਦੀ ਤਰਤੀਬ ਸਮਝੋ। ਇਹ ਨਬੀਆਂ ਦੇ ਸੁਲਤਾਨ ਸੱਲੱਲਾਹੁ ਅਲੈਹਿ ਵਸੱਲਮ ਨੇ, ਮੈਂ ਸਾਰਾ ਮੁਬਾਹਲਾ ਛੋੜ ਦਿੱਤਾ ਆਖਰੀ ਜੁਮਲੇ, ਇਹ ਐ ਇਮਾਮ ਹੁਸੈਨ ਅਲੈਹਿ ਸਲਾਮ ਨੂੰ ਚਾਇਆ ਹੋਇਆ, ਤਵਜੋ ਤਾਂ ਹੈ, ਇਹ ਇਮਾਮ ਹਸਨ ਅਲੈਹਿ ਸਲਾਮ, ਜਿੱਥੋਂ ਨਬੀਆਂ ਦੇ ਸੁਲਤਾਨ ਕਦਮ ਚੈਂਦੇ ਨਾ, ਜਿੱਥੋਂ ਨਬੀਆਂ ਦੇ ਸੁਲਤਾਨ ਕਦਮ ਚੈਂਦੇ ਨੇ ਉੱਥੇ ਪਾਕ ਸੈਣ ਕਦਮ ਰੱਖਦੇ ਨੇ, ਜਿੱਥੋਂ ਪਾਕ ਸੈਣ ਕਦਮ ਚੈਂਦੇ ਨੇ ਉੱਥੇ ਮੌਲਾ ਮੁਤਕੀਆਨ ਕਦਮ ਰੱਖਦੇ ਨੇ। ਦੋ ਪੋਪ ਤੁਹਾਨੂੰ ਦੱਸਣ ਜਿਹੜੇ ਫਰੰਟ 'ਤੇ ਮੁਨਾਜ਼ਰਾ ਪਾ ਕਰਦੇ ਹਨ, ਵੱਡਾ ਪੋਪ ਛੋਟੇ ਪੋਪ ਨੂੰ ਆਖਦਾ ਵੇਖ ਮੁਹੰਮਦ ਇਬਨ ਅਬਦੁੱਲਾ ਆ ਰਹੇ, ਉਸ ਆਖਿਆ ਨਜ਼ਰ ਤਾਂ ਆ ਰਹੇ ਕਿ ਅਜੀਬ ਜਿਹਾ ਰੰਗ ਏ, ਇੱਕ ਹੀ ਨੂਰ ਦੀ ਲਾਈਟ ਏ ਜਿਹੜੀ ਸਿੱਧੀ ਅਸਮਾਨ ਨਾਲ ਟੱਚ ਪਈ ਆਉਂਦੀ ਏ, ਤੇਰੇ ਹੱਥ ਨੂੰ ਮੇਰਾ ਸਲਾਮ ਹੈ, ਇਹ ਹੱਥ ਸ਼ਾਲਾ ਕਿਸੇ ਕਮੀਨੇ ਦਾ ਮੁਹਤਾਜ ਨਾ ਹੋਵੇ। ਉਸ ਆਖਿਆ ਹੁਣ ਗੌਰ ਨਾਲ ਵੇਖ, ਉਸ ਆਖਿਆ ਹੁਣ ਵਾਜ਼ੇ ਨਜ਼ਰ ਆ ਰਹੇ ਨੇ, ਇਹ ਇੱਕ ਮੁਹੰਮਦ ਇਬਨ ਅਬਦੁੱਲਾ ਆਪ ਨੇ ਸਰ ਜਾਣਾ। ਇਸ ਜੁਮਲੇ 'ਤੇ ਮੇਰੀ ਠੋਕਰ ਨਿਆਜ਼ ਬੇਗਸ਼ਰ ਮੁਹਰਮ ਉਲ ਹਰਾਮ ਦੀ ਨੌਕਰੀ, ਤਕਰੀਬਨ ਮੈਂ 1 ਮਿੰਟ ਖਾਮੋਸ਼ ਰਿਹਾ, ਮਜਮਾ ਮੈਨੂੰ ਦਾਦ ਦਿੰਦਾ ਰਿਹਾ, ਜੁਮਲੇ ਨੂੰ ਦਾਦ ਆਈ, ਸ਼ਫਕਤ ਅਬਾਸ ਨੂੰ ਦਾਦ ਨਾ ਆਈ, ਤੁਸੀਂ ਮੈਨੂੰ ਦੁਆ ਵੀ ਦੇ ਛੱਡੀ, ਬੜੀ ਗੱਲ ਹੈ ਈਸਾਈ ਦੇ ਜੁਮਲੇ ਸਮਝਣਾ। ਆਦਾ ਇੱਕ ਮੁਹੰਮਦ ਇਬਨ ਅਬਦੁੱਲਾ ਆਪ ਨੇ, ਇੱਕ ਮਾਸੂਮ ਏ ਜਿਹੜਾ ਚਾਹਿਆ ਨਾ, ਹਾਏ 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 ਹਾਏ, ਮੈਂ ਰਾਜ਼ੀ ਹੋ ਗਿਆ, ਮੈਂ ਰਾਜ਼ੀ ਹੋ ਗਿਆ, ਇੱਕ ਮਾਸੂਮ ਏ ਜਿਹੜਾ ਨਾਲ ਟੁਰਦਾ ਆਉਂਦਾ, ਇੱਕ ਹਸਤੀ ਕੋਈ ਪਿੱਛੇ, ਹੁਣ ਵੇਖ ਸਾ ਕਿਤਨੇ ਮੇਰੇ ਨਾਲ ਸਫ਼ਰ ਪਾ ਕਰਦੇ ਹੋ ਅਤੇ ਕਿਤਨੇ ਗੈਰ ਹਾਜ਼ਰ ਬੈਠੇ ਹੋ। ਉਸ ਆਖਿਆ ਤੂੰ ਗਲਤ ਬਿਆਨੀ ਕਰ ਰਿਹਾ ਹੈ, ਮੈਂ ਆਪ ਵੇਦਾ, ਆਪ ਰੂ ਚਾਹ ਕੇ ਪਿਆ ਦੇ ਮੁਹੰਮਦ ਇਬਨ ਅਬਦੁੱਲਾ ਤੁਸੀਂ ਆ ਗਏ ਹੋ, ਸਰਕਾਰ ਫਰਮਾਇਆ ਮੈਂ ਆਪਣੇ ਵਾਅਦੇ ਦੇ ਮੁਤਾਬਿਕ ਆ ਗਿਆ। ਅੱਛਾ ਜ਼ਰਾ ਆਪਣਾ ਤਾਰੁਫ ਕਰਵਾ ਦਿਓ, ਸਰਕਾਰ ਫਰਮਾਇਆ ਇੱਕ ਮੈਂ ਆਪ ਹਾਂ ਮੁਹੰਮਦ ਇਬਨ ਅਬਦੁੱਲਾ, ਇਹ ਮੇਰੇ ਬੇਟੇ ਨੇ ਹਸਨ ਅਤੇ ਹੁਸੈਨ, ਪਿੱਛੇ ਮੇਰਾ ਭਾਈ ਅਲੀ ਏ। ਪੋਪ ਵੇਖ ਕੇ ਆਦਾ ਮੁਹੰਮਦ ਇਬਨ ਅਬਦੁੱਲਾ ਤੁਸੀਂ 4 ਅਸਲੀਆਂ ਦਾ ਤਾਰੁਫ ਕਰਵਾ ਰਹੇ ਹੋ, ਅੰਜੀਲ ਵਿੱਚ ਤਾਂ 5 ਲਿਖੇ ਹੋਏ ਨੇ, ਹਾਏ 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 ਹਾਏ, ਸਦਕੇ ਜਾਵਾਂ ਸਦਕੇ ਜਾਵਾਂ, ਤੁਸਾਂ ਜੀਓ ਤੁਹਾਡੀਆਂ ਨਸਲਾਂ ਦੀ ਖੈਰ ਹੋਵੇ। ਠੱਡਾ ਸਾਹ ਭਰ ਕੇ ਨਬੀਆਂ ਦਾ ਸੁਲਤਾਨ ਫਰਮਾਇਆ ਤੂੰ ਠੀਕ ਪਿਆ ਦੈ, ਇਹ ਹੀ ਹੈ ਬਿੰਤੀ ਸੈਯਦਾ, ਮੇਰੀ ਧੀ ਸੈਯਦਾ ਵੀ ਮੇਰੇ ਨਾਲ ਹੈ। ਮੇਰੇ ਸ਼ੀਆ ਸੁੰਨੀ ਭਾਈਓ, ਜਿਵੇਂ ਪਾਕ ਸਹਿਣ ਦਾ ਨਾਮ ਆਇਆ, ਮੈਂ ਮਿੰਬਰ ਦੀ ਕਸਮੇ ਪਾਦਰੀ ਨਾ ਪਾਸਾ ਪਰਤ ਕੇ ਖਲੋ ਗਿਆ, ਇਹ ਬੱਚਿਆਂ ਨੂੰ ਚੁੱਪ ਕਰਾ, ਪਾਦਰੀ ਨਾ ਪਾਸਾ ਪਰਤ ਕੇ ਖਲੋ ਗਿਆ, ਹੱਥ ਬੰਨ ਕੇ ਪਿਆ ਤਾਂ ਵੇਖਣਾ ਮੇਰੇ ਪਾਸੇ, ਬਸ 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 ਮੁਹੰਮਦ ਇਬਨ ਅਬਦੁੱਲਾ ਤੁਸੀਂ ਜਿੱਤ ਗਏ, ਤੂੰ ਜਿੱਤ ਗਿਆ ਸੀ ਹਰ ਗਏ। ਮੁਹੰਮਦ ਇਬਨ ਅਬਦੁੱਲਾ ਇੱਕ ਲਾਂਜ਼ੇ ਦਾ ਮੈਨੂੰ ਟਾਈਮ ਦੇਵੇਂ, ਮਜਲਿਸ ਮੇਰੀ ਯਾਦ ਕਰਨ ਵਾਲੀ ਹੈ ਸਰ ਜਾਣਾ, ਹੇ ਆਦਾ ਇੱਕ ਮੈਨੂੰ ਲਾਂਜ਼ੇ ਦਾ ਟਾਈਮ ਦੇ। ਦੌੜ ਕੇ ਨਾ ਇਸਾਈਆਂ ਦੇ ਕੋਲ ਆ ਕੇ ਇਸ ਦੀ ਪੋਪ ਨੇ ਚਾਦਰ ਜ਼ਮੀਨ 'ਤੇ ਵਿਛਾਈਏ, ਅਤੇ ਈਸਾਈਆਂ ਨੂੰ ਵੇਖ ਕੇ ਪਹਿਲਾਂ ਗੱਲ ਸੁਣੋ, ਮੈਂ ਇਤਨੀ ਰਾਹਬਾਨਾ ਜ਼ਿੰਦਗੀ ਗੁਜ਼ਾਰੀ ਹੈ, ਮੈਂ ਸ਼ਾਦੀ ਨਹੀਂ ਕੀਤੀ, ਮੈਂ ਕਦੀ ਤੁਹਾਡੇ ਕੋਲ ਉਜਰਤ ਨਹੀਂ ਮੰਗੀ, ਮੈਂ ਅੱਜ ਉਜਰਤ ਪਿਆ ਮੰਗਣਾ, ਕਿਸੇ ਕੋਲ ਕੋਈ ਜ਼ਾਰ ਦੌਲਤ ਨਗਦੀ ਸੋਨਾ ਚਾਂਦੀ ਹੋਵੇ ਇਹ ਇੱਥੇ ਚਾਦਰ 'ਤੇ ਲਿਆ ਕੇ ਇਕੱਠਾ ਕਰੋ। ਮੇਰੇ ਸ਼ੀਆ ਸੁੰਨੀ ਭਾਈਆਂ ਉਹ ਗੱਠੜੀ ਬਣ ਗਈ ਨਾ, ਅਤੇ ਵੱਡਾ ਪੋਪ ਗੱਠੜੀ ਚਾਹ ਕੇ ਟੁਰਿਆ, ਛੋਟਾ ਪੋਪ ਆਦਾ ਇਹ ਗੱਠੜੀ ਕਿਨ ਦੇਣੀਆਂ, ਉਹ ਸਕੇ ਯਾਰ ਮੈਂ ਮੁਹੰਮਦ ਇਬਨ ਅਬਦੁੱਲਾ ਨੂੰ ਦੇਣੀ ਹੈ, ਉਹ ਸਕੇ ਕਿਉਂ, ਉਹ ਸਕੇ ਯਾਰ ਉਹਦੇ ਨਾਲ ਉਹਦੀ ਧੀ ਆਈ ਹੋਈ ਹੈ, ਉਹ ਸਕੇ ਧੀ ਕਿਹੜਾ ਸਾਡੀ ਏ, ਧੀ ਤਾਂ ਮੁਹੰਮਦ ਇਬਨ ਅਬਦੁੱਲਾ ਦੀ ਏ। ਇੰਜ ਨਾ ਪੁੱਠੇ ਆਦਾ ਤਮਾਚਾ ਮਾਰ ਕੇ ਆਦਾ ਉਹ ਬਕਵਾਸ ਬੰਦ ਕਰ, ਧੀ ਦੁਸ਼ਮਣ ਦੀ ਬੂਹੇ ਟੋਰਾਵੇ ਤੇ ਖਾਲੀ ਨਹੀਂ ਟੋਰੀ ਦਾ, ਅਜੇ ਰੁਕ ਮੈਨੂੰ ਸਹੀ ਅਦਾ। ਅੱਛਾ ਤੁਹਾਡੀ ਮੁਹੱਬਤ ਨੂੰ ਵੇਖ ਜੁਮਲਾ ਮੈਂ ਖੋ ਰਾਦਾ, ਸਾਹਮਣੇ ਆ ਕੇ ਨਾ ਪਿਆਦਾ ਮੁਹੰਮਦ ਇਬਨ ਅਬਦੁੱਲਾ ਇਹ ਤੁਹਾਡੀ ਧੀ ਦਾ ਟੁਰ ਆਇਆ, ਅਸੀਂ ਤੁਹਾਡੇ ਕੋਲ ਮਾਫ਼ੀ ਮੰਗਦੇ ਹਾਂ ਜਿਹੜਾ ਇਤਨੀ ਦੇਰ ਤੁਹਾਡੀ ਧੀ ਨੂੰ ਖੜਾ ਕੀਤਾ ਹੈ। ਮੁਹੰਮਦ ਇਬਨ ਅਬਦੁੱਲਾ ਇਹ ਲੈ ਕੇ ਘਰ ਟੁਰ ਜਾ, ਮੁਹੰਮਦ ਇਬਨ ਅਬਦੁੱਲਾ ਅਸੀਂ ਤੁਹਾਡੇ ਕੋਲ ਮਾਫ਼ੀ ਮੰਗਦੇ ਹਾਂ, ਨਬੀਆਂ ਦੇ ਸੁਲਤਾਨ ਦੀਆਂ ਅੱਖੀਂ ਲੈਣ ਕੋ ਸਾਵਣ ਦੇ ਬਦਲ ਆਏ ਰੋਵੇ ਨਾ ਲਓ, ਇੰਝ ਨਬੀਆਂ ਦੇ ਸੁਲਤਾਨ ਵਾਪਸ ਮੁੜੇ, ਜੁਮਲੇ ਵੇਖਣ ਨਾਲ ਤਾਲੁਕ ਰੱਖਦੇ ਨੇ। ਸਰਕਾਰ ਫਰਮਾਉਂਦੇ ਨੇ ਮੇਰੀ ਧੀ ਜੀ ਬਾਬਾ ਮੇਰੀ ਧੀ ਉਹ ਟੁਰ ਚਲੀਏ, ਬੀਬੀ ਫਰਮਾਇਆ ਬਾਬਾ ਮੁਬਾਹਲਾ ਨਹੀਂ ਕਰਨਾ, ਫਰਮਾਇਆ ਮੇਰੀ ਨਹੀਂ ਧੀ ਈਸਾਈ ਮੰਨ ਗਏ, ਉਹ ਪਿਆ ਦਿਨ ਤੂੰ ਜਿੱਤ ਗਿਆ ਅਸੀਂ ਹਰ ਗਏ।
इतने निमाणे जे अंदाज नाल बीबी वेख के पई आदी है बाबा मैं पूछ सकती हां ये किदी वजह तो मन्ने न? पर मैं मेरी धी तेरी वजह तो मन्ने न? मैं ते त्रै दिहाड़े दलायल देंदा रहा इन्हें मेरी नहीं मन्नी मेरी धी अज इन्हें तेरे टोराए का हया किया है। बीबी आदि बाबा अच्छा बद्दुआ जो नहीं करनी इन्हें मेरे टोराए का हया किया है। अगर बाबा तुस आखो मैं इन्हें वास्ते एक दुआ मंगा पर मैं तेरी अल्लाह नहीं मोड़दा मैं किवें मोड़ा? बीबी पया दे निसाइया तुसा मैं रसूल अल्लाह की धी दे टोर रोण का हया किया है ना मैं हसन हुसैन दी पाक अम्मा तुहाडे वास्ते दुआ पई मंगदी हां जाओ रांदी दुनिया तक दुआन लोड़ दी थोड़ ना पवे। चाचा जी इहो वजह है अज इकनॉमिक्स दे लिहाज नाल ईसाइयां दी कमान है पूरी दुनिया दे उत्ते मुसलमान इन्हां दे बूहे दे भिखारी बने होए हैं इन्हां दे बूहे तो कर्जे पे मंगदे हैं। मैं सच्चियां दे मिंबर दी कसम है इन्हां रसूल अल्लाह दी धी दी दुआ है। मुसलमान सारी जिंदगी मोहताज रहा सी क्यों 1400 साल तो बाद भी याद है नबी दी धी मसले तो भूल गई आई अजरो कमन सही अदा रोमेण वाले लोगों तुस आए की दिए मैं मसाइब का पहला जुमला पे आदा मैं देखा रो सुनी फिजाई पौधे जितने मातमियों सीने ते हाथ रखो ओ मेरे शिया सुनी भाइयों जीना ईसाइया न रसूल अल्लाह दी धी दा खलौना 5 मिनट भी गवारा नहीं ना उस रसूल अल्लाह दी धी नु पीऊ ते मिंबर दे सामने 4 घंटे दे बाद आखना पे चाचा सलमान इस नु आख मैं थक पईया अजरो कमन सही अदा अजरो कमन अल्लाह अल्लाह तुहाडे आंसू कबूल फरमावे अल्लाह तुहाडी यह वका कबूल फरमावे। इमाम हुसैन तन किसे दा मोहताज ना करे बड़ी मकबूल मजलिस है इंज किसे नबी दे पुत्र नहीं रुले जिवें मेरे मौला अली दियां धीयां रुलियां। भाइयां दे हुक्म दी तामील च वेण कबूल फरमाओ। वतन बड़ा प्यारा होंदा है वतन बड़ा प्यारा होंदा है। अगला जुमला तुस आखना है वतन बड़ा प्यारा होंदा है जे कोई राण देवे ता अजरो कमिन अल्ला वतन बड़ा प्यारा होंदा है जे कोई राण देवे ता। वतन दा नाम मदीना होवे वासी दा नाम हुसैन होवे रोमेण वाले लोगों रोक पाया ते नब्बास कागज कलम दवात चा रोमेण वाले लोगों ए जनाबे अब्बास ने कागज कलम दवात चाया ते जिवें मामूल दे मुताबक लिखे बिस्मिल्लाह रहमान रहीम नसरु मिनल्लाह फतुन करीब रोमेण वाले लोगों इमाम दी अखी नैन को सामण दे बदल आएन रोक बयादन बेशक फतह इस्लाम दिए अब्बास जिथे लिखे न नसरु मिनल्लाह फतुन करीब इंदे थले लिख कालो इन्ना लिल्लाह व इन्ना इलैहि राजिऊन अजरो कमिनल्लाह रोमेण वाले लोगों जनाबे अब्बास नु रोक बयादन जवाना ने बनी हाशम दी फहरिस तैयार कर जवाना ने बनी हाशम दे मेरे इमाम तहरीर करांदे हैं जनाबे अब्बास लिखदे हैं हुण मेरे इमाम दी निकली ढा ते रोक पया दिन हुण मुकद्दरात इस्मत अपनी सैणी दे नाम लिख ते इमाम रोक पया दिन पहले पहल लिख एक बंदे आए दे दे वे मैं राजी हाँ रोक पया दिन पहले पहल लिख जैनब बिंत अली असीरा शाम भला होवे शर्म नहीं रोमेणा दे लोगों जनाबे अब्बास दी ढा निकली रोमेणा वाले अमरे इमाम समझ के नाम तो लिखिया पर कलम मेरे मौला दा रुक गया ते इमाम रोक पया दिन अब्बास रुक क्यों गए हैं रोक पया दिन मौला मैं रुक नहीं मैं मुक गया पर मैंने लिख कुलसूम बिनत अली असीर शाम रोनी आखी नाल अमरे इमाम समझ के नाम लिखिया मेरे शिया सुनी भाइयों वात फरमेंदे लिख रुकैया बिंत अली असीर शाम रोवण वाले लोगों जिमें अपनी भैन का नाम आया सना साहेब मकतल पर लिख दे जल्दी नाल खुश हो के नाम लिख के ना चाचू जी कागज कलम सैड दे करके इमाम दे कदमा ते हाथ ला के पया दिन मौला इजाजत दियो पहले दोवे मैं ना कट न छोड़ा मौला मेरी बहन जाने शाम दा बाजार जाने अजरो कमिन अल्लाह रोक इमाम दे नरवा बहन नाल न जावे मैं बागी होल वैसा भला होवे रोवण वाले लोगों बात फरमेंदे लिख कुबरा बिनतल हुसैन सिरे शाम रोनी अखी नाल तरतीब दे मुताबक अगले नाम दी ना जनाबे अब्बास ने सुवाद पाईए
ਜਿਹੜਾ ਮਾਂ ਦੀ ਝੋਲੀ ਤੋਂ ਲੈ ਕੇ ਹੁਣ ਤਾਈਂ ਬੰਦਾ ਮਾਂ ਸਾਹਿਬ ਸੁਣਦਾ ਹੈ ਉਹਦੀ ਬੇਵੱਸ ਢਾਹ ਨਿਕਲਣੀ ਚਾਹੀਦੀ ਹੈ। ਇਮਾਮ ਦੀ ਅੱਖੀ ਲੈਣ ਕੋ ਸਾਵਣ ਦਾ ਬਦਲ ਆਏ ਰੋ ਕੇ ਪਿਆ ਤੇ ਨਬਾਸ ਸਵਾਦ ਨਬਾ ਸੀਨ ਬਾ ਇਹ ਮੇਰੀ ਮਾਂ ਦੀ ਸ਼ਕਲਾਂ ਲਈ ਧੀ ਹੈ ਮੈਂ ਬਚਪਨ ਚ ਮਾਂ ਸਾਹਬੀ ਦੇ ਦਰਬਾਰ ਚ ਰੋਂਦੀ ਵੇਖੀ ਆਈ ਦਿਲ ਨਹੀਂ ਮੰਦਾ ਮਾਂ ਦੇ ਸ਼ਕਲਾਂ ਲਈ ਧੀ ਮੈਂ ਸ਼ਰਾਬੀ ਦੇ ਦਰਬਾਰ ਸ਼ਰੀਫ ਅਜ਼ਾਦਾਰਾਂ ਇਮਾਮ ਫਰਮਾਇਆ ਤੁਸੀਂ ਮੁਹੰਮਦ ਹਨਫੀਆ ਬਿਹਰਾਨ ਨਾਲ ਰਲਾ ਕੇ ਨਾ ਮਾਮਲ ਜੋੜੋ ਤਿਆਰ ਕਰੋ ਤੇ ਮੈਂ ਧੀ ਦਾ ਆਖਰੀ ਸਲਾਮ ਕਰ ਰਹਾ ਵਾਂ। ਰੋਵੇਂ ਨਾਲੋ ਇੰਜ ਨਾ ਚਾਰ ਪਾਈ ਨਾਲ ਮੱਥਾ ਲਾ ਕੇ ਨਾ ਮੇਰੀ ਸਹਿਣ ਲੇਟੇ ਹੋਏ ਮੱਥਾ ਚਾਰ ਪਾਈ ਦੇ ਪਾਵੇ ਨਾਲ ਜਾਂ ਮੇਰੇ ਇਮਾਮ ਕਰੀਬ ਆ ਕੇ ਪਾਇਆ ਦਿਲ ਸੁਗਰਾ ਦੀ ਅੱਖੀ ਖੋਲ ਬਾਬਾ ਮਿਲਣ ਆਈ ਰੋਵੇਂ ਨਾ ਲਿਓ ਮੇਰੀ ਸਹਿਣ ਦੀ ਅੱਖ ਨਹੀਂ ਖੁੱਲੀ ਜਾਂ ਮੇਰੇ ਇਮਾਮ ਦੇ ਗਰਮ ਗਰਮ ਹੰਝੂ ਧੀ ਦੇ ਵਾਲਾਂ ਦਾ ਡੱਟਣ ਦੁਆ ਮੰਗੀ ਕਰੋ ਇਨਸ਼ਾਅੱਲਾ ਧੀਆਂ ਦੇ ਸਾਹਮਣੇ ਬੁੱਢੜੇ ਪਿਓ ਨਾ ਰੋਵੇਂ ਜਿਵੇਂ ਐਂ ਜੰਮਨ ਦੀ ਪੱਲੀ ਦੀ ਅੱਖ ਖੁੱਲੀਏ ਤੇ ਬਾਬਾ ਰੋਂਦਾ ਨਜ਼ਰ ਆਇਆ ਨਾ ਪਿਓ ਦੇ ਗੱਲ ਚ ਬਾਈ ਪਾ ਕੇ ਪਈਆ ਦੀ ਐ ਬਾਬਾ ਚਾਚੇ ਬਾਸ ਜੀ ਨੇ ਵਧੇ ਰੋਂਦੇ ਹੋ ਆਵਾਜ਼ ਆਉਂਦਾ ਤੇਰੇ ਦੁੱਖ ਰਵੇਂਦੇ ਤੇਰੇ ਦਰਦ ਰਵੇਂਦੇ ਹੈ ਬਾਬਾ ਕਿਹੜੇ ਦਰਦ ਸੈਦ ਆਦਨ ਮੈਂ ਸਫ਼ਰ ਪਵੇ ਨਾ ਤੂੰ ਇੱਥਾਂ ਹੀ ਰਹਿਣਾ ਹੈ ਥਕਤ ਨਾ ਪੈ ਰੋਵੇਂ ਵਾਲੇ ਲੋਕਾਂ ਮਿੱਟੀ ਤੇ ਬਹਿ ਕੇ ਮੇਰੇ ਸ਼ੀਆ ਸੁਨੀ ਭਾਈ ਜਿਹੜੇ ਬੈਠੇ ਹੋ ਰੋਵੇਂ ਵਾਲੇ ਲੋਕਾਂ ਇਮਾਮ ਫਰਮਾਇਆ ਮੇਰੀ ਧੀ ਤੇਰੇ ਦੁੱਖ ਰਵੇਂਦੇ ਹੈ ਬਾਬਾ ਕਿਹੜੇ ਦੁੱਖ ਸੈਦ ਆਦਨ ਮੈਂ ਸਫ਼ਰ ਪਵੇ ਨਾ ਤੂੰ ਇੱਥਾਂ ਹੀ ਰਹਿਣਾ ਹੈ ਬਾਬਾ ਕੋਈ ਗੱਲ ਨਹੀਂ ਸਫ਼ਰ ਤਾਂ ਤੁਸੀਂ ਪਹਿਲੇ ਹੀ ਵਹਿੰਦੇ ਹੋ ਕੋਈ ਗੱਲ ਨਹੀਂ ਤੁਸੀਂ ਰੋਵੋ ਨਹੀਂ ਮਿੰਨਤ ਲਾਓ ਮੈਨ ਚਾਚੇ ਅੱਬਾਸ ਦੇ ਹਵਾਲੇ ਸੈਦ ਆਦਾ ਨਰਵਾ ਅੱਬਾਸ ਮੇਰੇ ਨਾਲ ਹੈ ਮੁਸਲਿਮ ਮੇਰੇ ਨਾਲ ਹੈ ਅਕਬਰ ਮੇਰੇ ਨਾਲ ਹੈ ਮੈਂ ਸਾਰੇ ਜੁਮਲੇ ਛੋੜ ਦਿੱਤੇ ਨੇ ਇੰਝ ਪਿਓ ਦੇ ਗੱਲ ਚ ਬਾਈ ਪਾ ਕੇ ਪਈਆ ਦੀ ਅੱਛਾ ਬਾਬਾ ਜੇ ਤੇਰੇ ਸਾਰੇ ਸੱਜਣਾ ਨਾਲ ਵਜਣਾ ਹੈ ਨਾ ਬਾਬਾ ਕੋਈ ਗੱਲ ਨਹੀਂ ਫਿਰ ਮਿੰਨਤ ਲਾ ਮੈਨ ਫੁੱਫੀ ਜ਼ੈਨਬ ਦੇ ਹਵਾਲੇ ਆਵਾਜ਼ ਆਉਂਦਾ ਨਰਵਾ ਜ਼ੈਨਬ ਨਾਲ ਹੈ ਕਲਸੂਮ ਨਾਲ ਹੈ ਰੁਕਈਆ ਨਾਲ ਹੈ ਬੇਵਸ ਤੇਰੀ ਹਾਏ ਨਿਕਲੇ ਰੋਵੇਂ ਵਾਲੇ ਲੋਕੋ ਇੰਜ ਪਿਓ ਦੀਆਂ ਨਾ ਅੱਖੀ ਪੂਜ ਕੇ ਪਈਆ ਦੀ ਹੈ ਬਾਬਾ ਅੱਗੇ ਤੁਸੀਂ ਇੰਜ ਕਦੀ ਰੋਏ ਤਾਂ ਨਹੀਂ ਬਾਬਾ ਤੁਸੀਂ ਰੋਵੋ ਨਹੀਂ ਬੇਸ਼ੱਕ ਫੁੱਫੀਆਂ ਵੰਜਣਾ ਹੈ ਨਾ ਵੱਤ ਮਿੰਨਤ ਲਾ ਮੈਂ ਨਿੱਕੀ ਭੈਣ ਸਕੀਨਾ ਦੇ ਹਵਾਲੇ ਸੈਦ ਆਦਾ ਇਹਨਾਂ ਰਵਾ ਸਕੀਨਾ ਹੀ ਮੇਰੇ ਨਾਲ ਹੈ ਜਿਵੇਂ ਭੈਣ ਦਾ ਨਾਮ ਸੁਣਿਆ ਸਨਾ ਚਾਚਾ ਜੀ ਤੜਪ ਕੇ ਪਿਓ ਦੀ ਝੋਲੀ ਛੋੜ ਕੇ ਪਈਆ ਦੀ ਜੇ ਬਾਬਾ ਸਾਰਿਆਂ ਵੰਜਣਾ ਕਿਆ ਮੈਂ ਤੇਰੀ ਕੁੱਝ ਨਹੀਂ ਲੱਗਦੀ ਸੈਦ ਆਦਾ ਲੰਬੇ ਸਫ਼ਰ ਆਉਣੇ ਨ ਕਹਿ ਕਹਿ ਜਾ ਤਾਂ ਟੁਰਨਾ ਪਾਉਣਾ ਬੀਬੀ ਰੋ ਕੇ ਪਈਆ ਦੀ ਅੱਛਾ ਬਾਬਾ ਹੁਣ ਪੱਕ ਹੋ ਗਿਆ ਇਹੋ ਲੁਗੜੀਆਂ ਹਵੇਲੀਆਂ ਹੋਣੀਆਂ ਮੈਂ ਅਕਬਰ ਦੀ ਭੈਣ ਹੋਵਣਾ ਬਾਬਾ ਆਪਣੀਆਂ ਭੈਣਾਂ ਨਾ ਆਖ ਆਖਰੀ ਵਾਰੀ ਮੈਂ ਨਾ ਨਾ ਲਾਈ ਵੰਜਣ ਤੇਰਾ ਬਹਿਰਾਂ ਨਹੀਂ ਅਜ਼ੀਮ ਇਬਾਦਤ ਤੇ ਰੋਵੇਂ ਨਾ ਲਿਆਓ ਇਮਾਮ ਫਰਮਾਇਆ ਤੂੰ ਸਦਰ ਦਰਵਾਜ਼ੇ ਤੇ ਬੋ ਜਿਹੜੀ ਬੀਬੀ ਜੰਦਰਾ ਮਰੇ ਸੀ ਚਾਬੀਆਂ ਤੇਰੀ ਤੱਲੀ ਤੇ ਰੱਖੇ ਸੀ ਲਓ ਜੀ ਪਹਿਲਾਂ ਵਹਿਣ ਪਿਆ ਕਰਦਾ ਹਰ ਬੀਬੀ ਜੰਦਰਾ ਮਰੇਂਦੀ ਏ ਚਾਬੀਆਂ ਸੈਣ ਸੁਗਰਾ ਦੀ ਤੱਲੀ ਤੇ ਰੱਖੇਂਦੀ ਹਰ ਬੀਬੀ ਦਾ ਵਿਦਾ ਨਹੀਂ ਇੱਕ ਬੀਬੀ ਦਾ ਵਿਦਾ ਪੜਦਾ ਰੋਵੇਂ ਨਾਲੋ ਇੱਕ ਬੀਬੀ ਹੈ ਜਿਹੜੇ ਵਿਹੋ ਲਾ ਦੋ ਝੋਲੀ ਫੈਲਾ ਬਣਾ ਇੱਕ ਬੀਬੀ ਹੈ ਜਿਹੜੀ 17 ਜਾਂ 18 ਦਿਹਾੜਿਆਂ ਦਾ ਲਿਸ ਘਰ ਚਾਈ ਖੜੀ ਹੈ ਬੀਬੀ ਰੋ ਕਬਈਆ ਦੀ ਅਕਬਰ ਬਾਬੇ ਨੂੰ ਆਖ ਮੇਰੇ ਤੋਂ ਮੌਤ ਆਵਣ ਵਾਲੀ ਹੈ ਮੌਲਾ ਹੁਸੈਨ ਭਜਦੇ ਜਾਣ ਰੋਂਦੇ ਜਾਣ ਸੈਦ ਆਦਰ ਰਬਾਬ ਨਾ ਹੀ ਆਵਣਾ ਮੈਨੂੰ ਪਹਿਲੇ ਦੱਸਿਆ ਉਹ ਮੇਰੀਆਂ ਭੈਣਾਂ ਥੱਕ ਪਈਆਂ ਆਵਾਜ਼ ਆਉਂਦਾ ਮੌਲਾ ਮੈਂ ਤੁਹਾਡੀਆਂ ਭੈਣਾਂ ਨਾਲੋਂ ਚੰਗੀ ਕੋਈ ਨਹੀਂ ਉਹ ਸਦਰ ਦਰਵਾਜ਼ੇ ਤੇ ਵੇਖੋ ਮੇਰੀ ਧੀ ਬੈਠੀ ਰੋਂਦੀ ਹੈ ਮੈਂ ਜੱਡਾਂ ਧੀ ਦੀ ਤੱਲੀ ਤੇ ਚਾਬੀਆਂ ਰੱਖਣੀਆਂ ਨਾ ਮੈਂ ਮਰਨ ਤੋਂ ਪਹਿਲੇ ਵਰ ਮੰਜਣਾ ਰੋਵੇਂ ਨਾਲੇ ਰੁਨਾ ਕਰ ਇਮਾਮ ਹੁਸੈਨ ਦੇ ਗਮ ਵਿੱਚ ਰੁਨਾ ਕਰ ਰੋ ਕੇ ਆਪਣੇ ਵਾਸਤੇ ਪਿੰਨਿਆ ਕਰ ਸ਼ਰੀਫ ਅਜ਼ਾਦਾਰੋਂ ਸੈਦ ਆਦਾ ਮੈਂ ਧੀ ਦੀ ਤੱਲੀ ਤੇ ਚਾਬੀਆਂ ਰੱਖਾਂ ਮੈਂ ਧੀ ਨਾਲ ਚੰਦ ਗੱਲਾਂ ਕਰੇ ਸਾਂ ਜਿਸ ਟਾਈਮ ਮੈਂ ਧੀ ਨਾਲ ਗੱਲਾਂ ਕਰਾਂ ਨਾ ਮੈਂ ਇੰਜ ਕੰਡ ਦਾ ਓਹਲਾ ਬਣੇ ਸਾਂ ਮੈਂ ਤਿੰਨ ਹੱਥ ਨਾਲ ਇਸ਼ਾਰਾ ਕਰੇ ਸਾਂ ਮੇਰੀ ਕੰਢ ਪਿੱਛੋਂ ਗੁਜ਼ਰ ਜਾਵੇਂ ਰੋਵੇਂ ਨਾਲੋ ਇਮਾਮ ਚਾਬੀਆਂ ਚਾ ਕੇ ਟੁਰ ਪੈ ਲਓ ਜੀ ਪਹਿਲਾਂ ਵਹਿਣੇ ਆਏ ਤੇਰੇ ਵਾਸੇ 'ਚ ਆਏ ਬੁਲੰਦ ਕਰ ਦੇਣਾ ਇੰਜ ਸਾਹਮਣੇ ਆ ਕੇ ਰੋਂਦੇ ਰੋਂਦੇ ਮਿੱਟੀ 'ਤੇ ਬਹਿ ਗਏ ਤੇ ਰੋਕ ਪਿਆ ਤਿੰਨ ਸੁਗਰਾ ਦੀ ਬਾਬਾ ਚਾਬੀਆਂ ਦੇਵਣ ਆਏ ਬੀਬੀ ਆਦੀ ਚਾਬੀਆਂ ਦੇ ਵੇ ਕੁਬਰਾ ਦਾ ਬਾਬਾ
ਨਾਜ਼ਾਂ ਦੇ ਚਾਬੀਆਂ ਨੇ ਵੇ ਸਕੀਨਾ ਦਾ ਬਾਬਾ ਸਯਦਾ ਦਾ ਤੇਰਾ ਕੁਝ ਨਹੀਂ ਲੱਗਦਾ ਰੋ ਕੇ ਆਦੀ ਬਾਬਾ ਧੀਆਂ ਹੋਣ ਜਿਹੜੀਆਂ ਨਾਲ ਪਈਆਂ ਵੇਂਦੀਆਂ ਮੇਰੇ ਇਮਾਮ ਦੀ ਨੂੰ ਨਾ ਲਾ ਕੇ ਪਿਆ ਦੇ ਨਰਵਾ ਮੈਂ ਕੋਈ ਨੂੰ ਬਲਣਾ ਬਤਨਾ ਤੇ ਕੁਸ ਵੰਜਣੀ ਮੈਂ ਸਹਰਾ ਦੇ ਮਰਹਬਾ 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 ਰੋਵੇਂ ਲੋ ਪਿਓ ਤੇ ਧੀ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਮੇਰੇ ਇਮਾਮ ਕੰਡ ਦਾ ਓਲਾ ਬਣਾਉਣਾ ਸ਼ੁਰੂ ਕੀਤਾ ਜਿਵੇਂ ਕੰਡ ਦਾ ਓਲਾ ਬਣ ਗਿਆ ਮੇਰੇ ਇਮਾਮ ਹੱਥ ਨਾਲ ਇਸ਼ਾਰਾ ਕੀਤਾ ਸਯਦਾ ਤੇ ਨਸਗਰ ਦੀ ਮਾਂ ਜਲਦੀ ਕਰ ਮੇਰੀ ਕੰਡ ਪਿੱਛੋਂ ਗੁਜ਼ਰ ਜਾ ਰੋਵੇਂ ਲੋ ਧੀ ਜਿਹੜੀ ਗਰੀਬ ਹੋਵੇ ਕਦੀ ਮਾਂ ਤੋਂ ਨਹੀਂ ਭੁੱਲਦੀ ਜਿਵੇਂ ਬਾਬੇ ਦੇ ਬਾਜ਼ੂ ਥੱਲੇ ਮਾਂ ਦੇ ਤਰੀਖੇ ਕਦਮ ਨਜ਼ਰ ਆਏ ਪਿਓ ਦੇ ਗੱਲ ਚੋਂ ਵਹੀ ਕੱਢਦੀ ਆਈ ਹੈ ਮਾਂ ਦੇ ਪਿੱਛੇ ਬਾਜ ਪਈ ਹੈ ਦਾਮਨ ਚੱਦ ਪਾ ਕੇ ਪਈਆ ਧੀਏ ਆਪ ਨਾ ਮਿਲਿਆ ਮੈਨੂੰ ਫਿਰਾ ਤਾਂ ਮਿਲਾ ਯਾ ਹੁਸੈਨ ਯਾ ਹੁਸੈਨ ਅਜ ਰੁਕ ਮਿਨੱਲਾ ਰੋਵੇਂ ਨਾ ਲੋ ਫਿਰਾ ਕੁੰਚਾਈ ਖੜੀ ਹੈ ਮੇਰੀ ਸੈਣ ਬੀਬੀਆ ਦੀ ਅਸਗਰਾ ਤੂੰ ਤਾਂ ਭੇੜ ਕੋਲ ਰਹਿ ਪੋਵਿਆ ਬੀਬੀਆ ਦੀ ਕਦੀ ਤਾਂ ਜਵਾਨ ਥੀ ਪੋਵਿਆ ਮੈਂ ਤੈਨੂੰ ਸੇਰੇ ਪਵਾਈਆ ਮੈਂ ਤੈਨੂੰ ਗਾਣੇ ਬੰਨਾ ਮੁਕਦੀ ਹੈ ਮੇਰੇ ਹਿੱਸੇ ਦੀ ਪੜ੍ਹਾਈ ਬੀਬੀਆ ਦੀ ਬਾਬਾ ਲੁਗੜੀਆਂ ਹਵੇਲੀਆਂ ਆਉਣੀਆਂ ਮੈਂ ਕਬਰ ਦੀ ਭੇਣ ਆਉਣਾ ਬਾਬਾ ਮੈਂ ਬਿਮਾਰ ਸਯਦਾ ਦੀ ਤੇ ਇੱਕ ਮਿੰਨਤ ਲਾ ਸਯਦਾ ਦਾ ਕਿਹੜੀ ਮਿੰਨਤ ਰੋ ਕੇ ਪਿਆ ਦੀਏ ਪੱਟੀ ਬਣ ਕੇ ਮੇਰੀਆਂ ਅੱਖੀਆਂ ਤੇ ਦੀਵਾਰ ਦੇ ਨਾ ਲਭਾਈ ਵਾਂਜ ਇੱਕ ਵਾਰੀ ਛੱਡ ਕੇ ਆਇਓ ਵੀਰ ਕਬਰ ਕੋ ਮੈਨੂੰ ਰੋਂਦਾ ਵੀ ਰਮੀਲਾਈ ਵਾਂਜ ਆਵਾਜ਼ ਆਉਂਦਾ ਮੈਂ ਪੁੱਛਣਾ ਵੀ ਮਰਹਬਾ ਮਰਹਬਾ ਭਲਾ ਵੇ ਰੋ ਸੁਣੀ ਫਿਰਾਈ ਪਾਉਂਦੇ ਜਿਤਨੇ ਕਦੀਮੀ ਅਦਾਦਾਰ ਬੈਠੇ ਹੋ ਤੁਹਾਡੇ ਵੰਡੇ ਦਾ ਵੈਣ ਕਰੇ ਨਾ ਬੀਬੀ ਆਦੀ ਬਾਬਾ ਅੱਜ ਤ੍ਰੀਜਾ ਦਿਹਾੜੇ ਅਕਬਰ ਮੇਰੇ ਨਾਲ ਨਹੀਂ ਬੁਲੈਂਦਾ ਬੀਬੀ ਆਦੀ ਬਾਬਾ ਅਕਬਰ ਨੂੰ ਆਖ ਇੱਕ ਵਾਰੀ ਮੇਰੇ ਹੁਜਰੇ ਤਾਈ ਆਵੇ ਸ਼ੀਆਂ ਸੁਨੀਆਂ ਅਕਬਰ ਭਜਦੇ ਹੀ ਆਏ ਅਕਬਰ ਆਦਨ ਜੜਵਲ ਮੈਂ ਹੁਜਰੇ ਚ ਆਇਆ ਨਿੱਕੀ ਜਿਹੀ ਚਾਦਰ ਦੇ ਨਾਲ ਮਿੱਟੀ ਇਕੱਠੀ ਪਈ ਕਰੇਂਦੀ ਆ ਜਿੱਦਾਂ ਮੇਰੇ ਤੇ ਨਿਗਾਹ ਪਈ ਸਰੋ ਰੋ ਕੇ ਆਦੀ ਆਈ ਜੇ ਨਾਲ ਨਾ ਲੈਂਦਾ ਇਥਲਾ ਪੈਰੇ ਬਦੀ ਚੁੰਮ ਕੇ ਵਕਾ ਤਨੀ ਭੈਸਾਂ ਏ ਤਲੀਆਂ ਸਮੇ ਮਰਹਬਾ ਮਰਹਬਾ ਇੱਕ ਮੁਨਫਰਿਦ ਜ਼ਾਕਰੀ ਦੀ ਵੈਣ ਕਰੇ ਨਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਮੇਰੇ ਬਜ਼ੁਰਗਾਂ ਦੀ ਸਾਲ ਦੀ ਮਿਹਨਤ ਹੈ ਸ਼ੀਆਂ ਸੁਨੀਆਂ ਰੋ ਸੁਨੀ ਫਿਰਾਈ ਪਾਉਂਦੇ ਜਿਤਨੇ ਮਾਤਮੀਓ ਇੱਕ ਵਾਰ ਸੀਨੇ ਤੇ ਹੱਥ ਰੱਖੋ ਬੀਬੀ ਆਦੀ ਅਕਬਰਾ ਮੈਂ ਤੇਰੀ ਕਿਆ ਲੱਗਦੀ ਆ ਅਕਬਰਾ ਦਾ ਤੂੰ ਮੇਰੇ ਵੰਡੇ ਦੀ ਭੈਣ ਆਵਾਜ਼ ਆਉਂਦਾ ਅਕਬਰ ਇੱਕ ਮਿੰਨਤ ਲਾ ਅਕਬਰਾ ਦੇ ਕਿਹੜੀ ਮਿੰਨਤ ਦੁਆ ਦੇ ਕੇ ਪਿਆ ਦੀਏ ਸ਼ਾਲਾ ਵੀਰ ਸਿਹਰੇ ਪਾਵੇ ਮੈਂ ਕੂਏ ਥੇ ਲਾ ਦੇ ਪੈਰੇ ਤੰਗ ਤੇਰੀਆਂ ਤੇ ਜੀਵਣ ਅੱਗੇ ਮੈਂ ਬਿਮਾਰ ਚਾਰ ਬਉਆ ਬਾਤ ਤੈਂਡ ਮੈਂ ਕਿਆ ਮਰਹਬਾ ਮਰਹਬਾ ਰੱਖੋ ਜਿਤਨੇ ਮਾਤਮੀਓ ਸਿਰ ਤੇ ਹੱਥ ਰੱਖੋ ਜਿਤਨੇ ਮਾਤਮੀਓ ਇੱਕ ਵਾਰ ਸਿਰ ਤੇ ਹੱਥ ਰੱਖੋ ਰੋਵੇਂ ਨਾ ਲੋ ਮੇਰੀ ਸੈਣ ਮਾਸੂਮਾ ਨੂੰ ਸੈਣ ਸੁਗਰਾ ਚਾਚਾ ਜੀ ਦੋ ਦੁਰ ਪਵਾਏ ਬੀਬੀ ਆਦੀ ਫੇਣ ਸੁਗਰਾ ਦੂਰ ਤਾਂ ਮੈਂ ਪਾ ਲੈ ਮਗਰ ਮੈਨੂੰ ਖੌਫੇ ਆਵਾਜ਼ ਆਉਂਦਾ ਕਿਹੜਾ ਖੌਫੀ ਫੇਣ ਨੂੰ ਆ ਨਾ ਲਾ ਕੇ
ਪਈਆ ਦੀਏ ਦੁਰ ਜਿਹੜੇ ਮੈਂ ਪੈਂਦੀ ਪਈਆ ਕਰਬਲਾ ਜੋ ਵਹਿੰਦੀ ਪਈਆ ਸ਼ਾਮੇ ਗਰੀਬਾਂ ਲਹਿ ਵਸਣਾ ਅਕਬਰ ਨੂੰ ਸਾਂਘ ਲਗਸੀ ਅਸਗਰ ਨੂੰ ਦੇਰ ਲਗਸੀ ਭੁੱਖੀਆਂ ਦੇ ਪੁਰਖੇ ਅਲਾ ਲਾਨਤੁਲਾਹ